बिस्मिल्लाहिर्रहमानिर्रहीम अस्सलाम वालेकुम दोस्तों, तुसी वेख रहे हो अतमान टीवी ते मैं तुहाडा दोस्त मंजूर अहमद। दोस्तों पहली वीडियो तुहाडे कोल रिक्वेस्ट भी की थी ते माजरत भी की थी स्पीकर दी, कई दोस्त अगर वेखण ते हो तो मेरे सुन ले सनक, बाकी जे नहीं भी वेखदे ते मैं उन्हां वास्ते माजरत कर रहा। महफल हो रही थी, असी वेट तो बड़ा किया लेकिन साडी मजबूरी ये सी कि असी वापस भी जाना है ते महफल ते अल्लाह पाक हिम्मत दे शाम तक रहनी है लेकिन साडी मजबूरी असी वापस जाना। भाई मुहम्मद नवाज 613 पिंड शदमान का चक के गढ़ फतेह शाह दे नाल है। भाई इधर आवो तुसी, इन्हां दे कोल 6 गावां सी दिखाईयां, 3 अगली वीडियो च दिखाईयां, 3 इस वीडियो च दिखा रहे हैं। वीडियो लंबी होवण दे बावजूद तां करके 3-3 असी डिवाइड कर दित्तियां, उन्हां दी डिटेल उस वीडियो च मुकम्मल दे छड्डी है। इन्हां दी डिटेल इन्हां कोल पुछणे आ, नंबर इन्हां दे जुबानी बुला दिंदे आ, बाकी डिटेल नंबर बोलो तुसी। 0344-7729-719 0344-7729 एक नंबर है, दूजा 0343-73-84-513 इन्हों का दूसरा नंबर है। दो नंबर है दोस्त इन्हे, इन्हों रबता कर सकते हो, साढ़े नंबर उपर लगे हुए साढ़े ना रबता कर सकते हो। असी गायें की डिटेल देने हैं, पैसे पूछने हैं, फिर तुम देख लो गाय नंबर एक इस वीडियो की। वैसे दोस्तों उस वीडियो के लिहाज नाल गाय नंबर 4 जे, तो इस वीडियो के लिहाज नाल गाय नंबर 1 जे। ਇਹਦੀ ਡਿਟੇਲ ਵੀ ਸਾਨੂੰ ਨਾਲ ਨਾਲ ਦੱਸੀ ਜਾਵਣ ਬਈ, ਇਹਦੀ ਡਿਟੇਲ ਵੀ ਨਾਲ ਆਪਣਾ ਬਈ ਨਵਾਜ਼ ਸਾਨੂੰ ਦੱਸੀ ਜਾਵੋ। ਇਹਦਾ ਜੀ ਦੁੱਧ ਦੋ ਪੱਕਾ 11 ਕਿਲੋ ਗਿਆ, 11 ਕਿਲੋ ਪੱਕਾ ਦੁੱਧ ਦੇ। ਸੋ ਕਿਤਵਾ ਸੂਆ ਸੂਵੀ ਹੈ ਇਹ ਜੀ? ਦੂਸਰਾ ਸੂਆ। ਦੂਸਰਾ ਸੂਆ ਸੂਵੀ ਹੈ, ਕਿੰਨੇ ਦਿਨ ਸੂਈ ਨੂੰ ਹੋ ਗਏ ਨਾ? ਇਹਨੂੰ ਸੂਈ ਨੂੰ ਜੀ ਤਕਰੀਬਨ 8-7 ਦਿਨ ਹੋ, 7-8 ਦਿਨ ਸੂਈ ਨੂੰ ਹੋ ਗਏ ਨੇ। 11 ਕਿਲੋ ਪੱਕਾ ਦੁੱਧ ਦੇ ਸੋ ਥੱਲੇ ਬੱਚਾ ਕੀ ਸੋ? ਬੱਚਾ ਜੀ, ਬੱਚਾ ਇਹਦੇ ਥੱਲੇ, ਉਹ ਵੀ ਦਿਖਾਣੇ ਆ ਦੋਸਤੋ ਤੁਹਾਨੂੰ। गाय अच्छी तरह देख लो केड़ी नस्ल दी गाय है, इनु तोरो वलैता ने। हां जी वलैता ने। खास या को मिक्स है? नहीं खास ही है, एकदम मिक्स वाली गाय है। मतलब के वलैता ने दस रहन दोस्तों, ते एदी हुन कीमत दस जेड़ी प्यारी जी, तू कीमत लेनी है, बाकी नंबर दोस्तों को तो इना रहे। पक्की 90,000 दी है, पक्की 90,000 रुपया को प्यार मोहब्बत जी इन करनी है। अगे तो ये रिक्वेस्ट की थी ना कि जितनी एक प्यार मोहब्बत करनी जे तुसी आप बहस कोई नहीं करनी। 85,000 रुपया एदा जड़ा है ना फाइनल तुसी लेना, बाकी दोस्तों नंबर दिता इंशाल्लाह समझ आती है ना तो गुंजाइश हो जाएगी, तुसी पसंद करके खरीद सकते हो। बच्चा किधर है? बच्चा है जी, ए बच्चा है उधर, ए जी बच्चा है ना भाई नवाज, बच्चा यार दोस्तों है बच्चा दे अगे मैं होर कैमरा और ला बट ए बच्चा है वह जी जे गाय नंबर इस वीडियो के लिहाज न एक दिखाई है, तो दूसरी वीडियो के लिहाज न 4 वह बच्चा है, बच्चा थले है जी। तो बाकी डिटेल तुम सुन रही है भाई और 85,000 रुपया कह रहे हैं, तो इंशाल्लाह गुंजाइश भी हो जाती प्यार मोहब्बत जी तुम खुद रबता करके कर सकते हो। या खपा मारे या नवाजू आ मैं साहब वीडियो उसकी कहानी नहीं बनी, मतलब मैं तो चलती है तू ब्रेक लाइए मैं तो हूँ ब्रेक चलती है। अच्छा दोस्तों गाय नंबर 2 जे ए इस वीडियो के लिहाज ना गाय नंबर 2 जे, अगर दूसरी वीडियो में मद्देनजर रखिए तो गाय नंबर ए मतलब 5 बनती है, बाकी तुसी गाय देख लवो एदी डिटेल मालिक को पूछने आगे। एदी अपना भाई नवाज, हां जी पहलन सुई है तुसी दस रहे थे? हां जी पहलन सुई है, पहलन वच्ची सुई है, ठीक है ना। किन्ने दिन सुई नू हो गया? सुई नू तकरीबन 8-10 दिन हो गए। 8-10 दिन नू दोस्तों सुई नू हो गए, थल्ले एदे बच्चा बच्ची है, बच्ची है मुकम्मल दूध दे दा किन्ना है? दूध दी दा मुकम्मल 11 किलो बच्चे समेत, 11 किलो बच्चे समेत एदा दूध दे, 10 किलो मतलब के किलो के बच्चे ने छड़ के 10 किलो एदा जेड़ा चुवाई करवा सकदे नो एदा दूध दे। केड़ी नस्ल दी है? केडी साहिवाल ते वलैती ते आस्ट्रेलिया तीन नस्लां, आस्ट्रेलियन साहिवाल वलैतन मतलब के मिक्स जिया तीन नस्लां मिक्स है माशाल्लाह, लाम लूम सही है गाय दी बिल्कुल ठीक है, आस्ट्रेलिया वाली है दूध देने वाली गाय जी, इंशाल्लाह दूध देगी अच्छी खूबसूरत गाय है। एदी हुण प्यारी दी कीमत दसो सानू, ते नाल इन्दे विच ना फ्रीजियन दा भी है गया थोड़ा रला, 4 किस्म दी मतलब के 3-4 किस्म दस रहन भाई है मिक्स है, ते एदी कीमत किन्नी है जी? इंदी कीमत जी फाइनल 1,00,000 रुपया गया, फाइनल 1,00,000 रुपया। क्यों जी ये तो कुछ ज्यादा नहीं मांग रहे? नहीं नहीं वेरी बहुत अच्छी है। अच्छा एदी हुण प्यार मोहब्बत करके किन्नी कीमत लेनी जी?
ਕਹਿੰਦੇ ਚੂਜੀ ਲੈਸ ਕਰਨ ਕੰਦ ਨਹੀਂ ਦੁਖਦੀ ਫਿਰ ਕਿਉਂ ਕਹੋਗੇ ਵੈੜ ਹੀ ਹੋ ਰਹੇ ਅੱਛਾ ਵੈੜ ਹੀ ਹੋ ਰਹੇ ਵੈੜ ਹੋਰ ਤੁਮ ਰਾਜ ਨੂੰ ਕੀ ਹੈ ਯਾਨੀ ਕਿ ਵੈੜ ਤੁਹਾਨੂੰ ਦੱਸਿਆ ਵੀ ਚਾਰ ਨਸਲਾਂ ਨੇ ਫਰੀਜ਼ ਫਿਰ ਵੀ ਇਹਦੀ ਫਾਈਨਲ ਕੀਮਤ ਦੱਸੋ ਵੀਡੀਓ ਨੰਬਰ ਚਲੋ ਇਹਦਾ ਵੀ 5000 ਕਿਉਂਕਿ ਦੁਨੀਆਂ ਦੇ ਵਿੱਚ ਛੱਡਿਆ ਮੁਰੇ ਹੈ ਤਾਂ ਹਾਲਾਂਕਿ ਛੱਡਾਂ ਨਾਲ ਹੀ ਨਹੀਂ ਹੈ 95000 ਰੁਪਇਆ ਦੋਸਤ ਕਹਿ ਰਹੇ ਨੇ ਇਹਦਾ ਬੱਚਾ ਜਿਹੜਾ ਨਾ ਦਿਖਾਓ अच्छी तरह दिखाओ ना सारी गाय तो फिर नाल बच्चा भी दिखा बच्चा है थले की है हां बच्ची है बच्ची है जी बच्ची भी दिखा दे वो और बच्ची दिखा के ले आओ गाय नंबर 3 ते ले आओ जी ते उधर दूसरी वीडियो दे नाल ले आदन आखरी गाय गाय नंबर 6 बनदी ते गाय नंबर 3 है जी इन अच्छी तरह दिखाओ ते फिर डिटेल पूछना है जी ਇਹਦੀ ਡਿਟੇਲ ਵੀ ਨਾਲ ਨਾਲ ਦੱਸਦੇ ਚੱਲੋ ਸਾਨੂੰ ਜੀ ਕਿੰਨਵਾਂ ਸੂਆ ਸੂਈ ਹੈ ਇਹ ਜੀ ਤਕਰੀਬਨ ਦੂਸਰਾ ਸੂਆ ਇਹ ਵੀ ਸੂਈ ਹੈ ਦੂਸਰਾ ਸੂਆ ਸੂਈ ਹੈ ਥੱਲੇ ਬੱਚੀ ਸੂ ਗਈ ਦੋ ਦਿਨ ਦੇ ਕੋਲ ਦੋ ਦਿਨਾਂ ਦੀ ਸੂਈ ਹੋਈ ਹੈ ਦੋ ਦਿਨ ਦੇ ਕੋਲ ਤਕਰੀਬਨ 12 ਕਿਲੋ ਪੱਕਾ ਹੈ ਜੀ ਗੜਵੀ ਦਾ ਮੇਣਵਾ ਜੀ ਆ 12 ਕਿਲੋ ਦੁੱਧ ਦੇ ਦੋ ਤੇ ਦੂਸਰਾ ਸੂਆ ਸੂਈ ਹੋਈ ਤੇ ਕਿੰਨੇ ਦਿਨਾਂ ਦੀ ਸੂਈ ਹੋਈ ਹੈ ਤਕਰੀਬਨ ਦੂਸਰਾ ਦਿਨ ਦੂਸਰੇ ਦਿਨ ਦੀ ਸੂਈ ਹੋਈ ਹੈ ਥੱਲੇ ਬੱਚੀ ਸੂ ਥੱਲੇ ਬੱਚੀ ਤੇ ਕਿਹੜੀ ਨਸਲ ਕਿਹੜੀ ਦੀ ਹੈ ਇਹ ਜੀ ਦੇਸੀ ਜੀ ਆ ਤੇ ਸਾਰੀ ਮਿਕਸ ਹੈਗੇ ਦੇਸੀ ਤੇ ਸਾਰੀ ਹੈ ਦੋਸਤੋ ਮਿਕਸ ਹੈ ਬਾਕੀ ਅੱਛੀ ਤਰ੍ਹਾਂ ਦਿਖਾ ਦੇਵੋ ਇਹ ਵੀ ਖੂਬਸੂਰਤ ਮਾਸ਼ਾਅੱਲਾ ਗਾਏ ਇਹਦਾ ਬੱਚਾ ਵੀ ਦਿਖਾਣੇ ਆ ਹਾਂ ਜੀ ਬੱਚਾ ਅੱਜ ਸਰਕਾਰ ਤੁਸੀਂ ਕੋਈ ਮੇਰੇ ਦੋਸਤਾਂ ਦੀ ਪਸੰਦ ਆਈ ਵੀ ਸਾਨੂੰ ਨਾ ਕੋਈ ਸਾਰੀ ਨਸਲ ਦੀ ਤੇ ਦੇਸੀ ਅੱਛਾ ਅੱਛਾ ਉਹ ਮਤਲਬ ਹੈ ਕੋਈ ਸਾਨੂੰ ਨਾ ਗਾਏ ਦੇ ਉਹਨਾਂ ਦੀ وجہ ਨਾਲ ਮੈਂ ਇੱਕ ਅੱਧੀ ਵੇਚਾ ਸਾਰੀ ਤੇ ਦੇਸੀ ਪਾ ਲਈ ਜੀ ਠੀਕ ਹੋ ਗਿਆ ਜੀ ਹਾਂ ਜੀ ਕਿਉਂਕਿ ਕਾਲ ਜਿਹੜੇ ਵੀਡੀਓ ਦੇ ਜ਼ਰੀਏ ਨਾਲ ਕਰਦੇ ਆ ਨਾ ਵਿੱਚ ਆਉਂਦੇ ਆ ਕੋ ਪਸੰਦ ਵਿੱਚ ਦੇਸੀ ਗਾਂ ਵੀ ਦੇ ਪਰਾਂ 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 ਉਧਰ ਉਧਰ ਨੂੰ ਟੋਰਨਾ ਥੋੜੇ ਜੀ ਲੈ ਐਂ ਘੁਮਾ ਕੇ ਲੈ ਆ ਤੇ ਇਹਦਾ ਬੱਚਾ ਦਿਖਾ ਉਹਨਾਂ ਦੇ ਹਾਂ ਜੀ ਆ ਬੱਚੀ ਹੈ ਜੀ ਬੱਚੀ 2 ਦਿਨ ਦੀ ਸੂਈ ਹੋਈ ਹੈ ਹਾਂ ਜੀ ਬਿਲਕੁਲ ਬਿੱਲੀ ਜੀ ਹਾਂ ਜੀ ਹਾਂ ਜੀ ਇਹ ਕੱਲ ਲੈਂਦਾ ਪਹਿਲਾ ਬੌਲਾ ਜਿਹੜਾ ਨਾ ਸੀ ਕੱਲ ਬੌਲਾ ਪਹਿਲਾ ਚੋਇਆ ਗਿਆ ਅੱਛਾ ਤੇ ਪਹਿਲਾ ਬੌਲਾ ਕਿੰਨਾ ਚੋਇਆ ਜੇ ਇਹਦਾ ਇਹਦਾ ਜਿਹੜਾ ਪਹਿਲਾ ਬੌਲਾ ਸੀ ਉਹ ਤਕਰੀਬਨ 9 ਕਿਲੋ ਹੋਇਆ ਜੀ 9 ਕਿਲੋ ਪਹਿਲਾ ਬੌਲਾ ਹੋਇਆ ਸੋ ਹਾਂਜੀ ਪੱਕਾ ਦਾ ਤੇ ਬੈਨਵਾਸ ਤੁਹਾਨੂੰ ਪਤਾ ਹੈ ਆਪਣਾ ਪੱਕਾ ਜਿਹੜਾ ਯਾਰ ਆਪਣੀ ਤਕਰੀਬਨ ਉਹ ਵੀਡੀਓ ਦੇ ਜ਼ਰੀਏ ਕੰਮ ਸੁਕਾ ਹਜ਼ਾਰ ਮੱਝ ਗਾਂ ਵਿਕੀ ਕਰੀ ਲੈ ਹਜ਼ਾਰ ਮੱਝ ਗਾਂ ਵਿਕੀ ਆਪਣੀ ਦੋਸਤੋ ਮੈਂ ਫਿਰ ਵੀ ਮਾਜ਼ਰਤ ਕਰ ਰਿਹਾ ਡਿਸਟਰਬੈਂਸ ਤਾਂ ਬੜੀ ਹੋਈ ਹੈ ਬੜੀ ਮੈਨੂੰ ਖੁਦ ਨੂੰ ਬੜੀ ਪਰੇਸ਼ਾਨੀ ਬਣੀ ਸਪੀਕਰ ਦੀ ਵਜ੍ਹਾ ਤੋਂ ਲੇਕਿਨ ਸਾਡੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਮਹਿਫਲ ਮਿਲਾਦ ਹੈ ਅਸੀਂ ਅਲਹਮਦੁਲਿਲਾ ਕਦਰ ਕਰਨੇ ਆ ਲੇਕਿਨ ਦੋਸਤੋ ਸਾਡੀ ਮਜਬੂਰੀ ਇਹ ਆਏਗੀ ਬਾਰ ਬਾਰ ਮੈਂ ਮਾਜ਼ਰਤ ਕਰ ਰਿਹਾ ਅਸੀਂ ਕੋਈ ਕਮ ਅਜ਼ ਕਮ 50-60 ਕਿਲੋਮੀਟਰ ਪਿੰਡਾਂ ਥਾਵਾਂ ਤੇ ਤੁਹਾਨੂੰ ਪਤਾ 50-60 ਕਿਲੋਮੀਟਰ ਕੋਈ 3 ਘੰਟੇ ਦਾ ਬਣ ਜਾਂਦਾ ਹੁੰਦਾ ਜਿਵੇਂ ਦੇ ਮੌਸਮ ਦੇ ਹਾਲਾਤ ਹਨ ਬਾਰਿਸ਼ ਦੇ ਹਾਲਾਤ ਹਨ ਮੁਸ਼ਕਲ ਨਾਲ ਆਇਆ ਸੀ ਤੇ ਵਾਪਸ ਜਾਣਾ ਅਸੀਂ ਇਹ ਕਿਹਾ ਕਿ ਚਲੋ ਵੀਡੀਓ ਬਣਾ ਲਈਏ ਠੀਕ ਹੈ ਨਾ ਦੋਸਤੋ ਇਸ ਚੀਜ਼ ਦੀ ਮਾਜ਼ਰਤ ਬਾਕੀ ਭਾਈ ਨਵਾਜ਼ ਬਹੁਤ ਹੀ ਅੱਛੇ ਬੰਦੇ ਹਨ ਸਾਡੇ ਭਾਈ ਹਨ ਜਿਹੜੇ ਇਹਨਾਂ ਨੇ ਰੇਟ ਕੀਤੇ ਨਾ ਮੇਰੇ ਹਿਸਾਬ ਨਾਲ ਬਿਲਕੁਲ ਮناسب ਕੀਤੇ ਨੇ ਕਿਹਦਾ ਰੇਟ ਸਾਵੀ ਦਾ ਅੱਛਾ ਐਂਡ ਵਾਲੀ ਦਾ ਰੇਟ ਰਹਿ ਗਿਆ ਮਾਜ਼ਰਤ ਇਹਦਾ ਰੇਟ ਕਿੰਨਾ ਹੈ ਜੀ ਇਹਦਾ ਰੇਟ ਭਾਈ 90000 ਰੁਪਏ ਮੰਗਦੇ ਪਏ ਹੈਗੇ 85000 ਅੱਛਾ 85 ਮੰਗਦੇ ਪਏ ਹੋ ਹਾਂਜੀ ਤੇ ਫਾਈਨਲ ਦੇਣੀ ਕਿੰਨੀ ਫਾਈਨਲ ਤੁਹਾਡੇ ਵਾਸਤੇ 80000 ਰੁਪਏ ਦੀ ਜਿਹੜੀ ਮਤਲਬ ਦੇਣੀ ਹੁੰਦੀ ਨਾ ਦੇਵਾਂ ਲਵਾਂ ਵਾਲੀ 5000 ਰੁਪਏ ਵਿੱਚੋਂ ਮੈਂ ਲੈਸ ਕੀਤੀ ਦੋਸਤੋ ਮੈਂ ਭਾਈ ਨਵਾਜ਼ ਨੂੰ ਪਹਿਲੇ ਵੀ ਰਿਕੁਐਸਟ ਗੱਲ ਕਰ ਰਿਹਾ ਗਿਆ ਜੀ ਜਿਹੜੇ ਮੇਰੇ ਦੋਸਤ ਭਾਈ ਤੁਸੀਂ ਨੰਬਰ ਹੁਣ ਮੇਰਾ ਦਿੱਤਾ ਹੋਇਆ ਗਿਆ ਜੀ ਕੋਈ ਐਸਾ ਭਾਈ ਦੋਸਤ ਹੁੰਦਾ ਜਿਹੜਾ ਮੇਰੇ ਲਈ ਵੀ ਕਾਲ ਕਰਦਾ ਵੀ ਸਾਨੂੰ ਦੇਸੀ ਦੀ ਸਾਰੀ ਮਤਲਬ ਇਹ ਸਾਨੂੰ ਪਿਓਰ ਦਿਓ ਜੀ ਜੀ ਅਸੀਂ ਨਾ ਉਹ ਵਿੱਚ ਇੱਕ ਅੱਧਾ ਨਾ ਨਾਗੋਂ ਭਾਈ ਨੂੰ ਮੈਂ ਕਿਹਾ ਵੀ ਇੱਕ ਅੱਧਾ ਆਪਾਂ ਨਾਗ ਹੋਰ ਵਿੱਚ ਪਾ ਲਵੇਂ ਦੇਸੀ ਠੀਕ ਹੋ ਗਿਆ ਹੁਣ ਇਹ ਦੇਸੀ ਪਾਈਏ ਗਿਆ ਕੁਸ਼ੇਕਪੁਰਾ ਦੇ ਦੋਸਤ ਨੇ ਆਪਣੇ ਜੀ ਜੀ ਤੇ ਸਿਆਲਕੋਟ ਦੇ ਖਾਰੀਆਂ ਤੱਕ ਨਾ ਆਪਾਂ ਨੂੰ ਡਿਮਾਂਡ ਹੋਈ ਹੈ ਦੇਸੀ ਗਾਂ ਜੀ ਠੀਕ ਹੋ ਗਿਆ ਦੋਸਤੋ ਇਹਨਾਂ ਨੇ ਉਹਨਾਂ ਦੀ ਦੋਸਤਾਂ ਦੀ ਤੁਹਾਡੀ ਡਿਮਾਂਡ ਤੇ ਤੁਹਾਡੀ ਰੁਕਾਇਰ ਦੇ ਮੁਤਾਬਿਕ ਦੋਸਤ ਨੇ 6 ਗਾਵਾਂ ਲੈ ਕੇ ਆਏ ਨੇ ਤੇ ਮੈਂ ਇਹਨਾਂ ਨਾਲ ਆਂਦੇ ਇਹ ਗੱਲ ਕੀਤੀ ਕਿ ਆਪਾਂ ਵੀਡੀਓ ਲੰਬੀ ਨਹੀਂ ਕਰਨੀ ਸਪੀਕਰ ਜਲਦੀ ਤੇ ਮੁਖਸਰ ਗੱਲ ਮੁਖਸਰ ਗੱਲ ਕਰਨੀ ਹੈ ਤੇ ਇਹਨਾਂ ਨੇ ਇਸ ਵਜ੍ਹਾ ਤੇ ਮੁਖਸਰ ਜੀ ਗੱਲ ਕੀਤੀ ਬਾਕੀ ਤੁਸੀਂ ਫੋਨ ਤੇ ਖੁਦ ਰਾਬਤਾ ਕਰਕੇ ਗੁੰਜਾਇਸ਼ ਇਨਸ਼ਾਅੱਲਾ ਰਹਿੰਦੀ ਖੰਦੀ ਕੋਈ ਹੋਈ ਨਾ ਇਨਸ਼ਾਅੱਲਾ ਵੀ ਹੋ ਜਾ ਸਕੇ ਠੀਕ ਹੈ ਦੋਸਤੋ ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ ਨੰਬਰ ਤੁਹਾਡੇ ਕੋਲ ਹੈ ਸਾਡਾ ਵੀ ਹੈ ਦੋਸਤ ਦਾ ਵੀ ਹੈ ਡਿਟੇਲ ਤੁਸੀਂ ਸਾਰੀ ਪੁੱਛ ਲਈ ਅਗਰ ਨਾ ਸਮਝ ਲੱਗੇ ਸਪੀਕਰ ਦੀ ਵਜ੍ਹਾ ਤੋਂ ਕੋਈ ਪਰੇਸ਼ਾਨੀ ਬਣੀ ਹੋਵੇ ਨਾ ਸਮਝ ਲੱਗੇ ਦੁਬਾਰਾ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ ਠੀਕ ਹੈ ਦੋਸਤੋ ਅਗਲੀ ਵੀਡੀਓ ਤੱਕ ਦੇਵੋ ਇਜਾਜ਼ਤ ਖੁਦਾ ਹਾਫਿਜ਼